ਮੂਨਕ ਦੀ ਅਨਾਜ ਮੰਡੀ ਵਿੱਚ ਝੋਨੇ ਦੇ ਸੀਜ਼ਨ ਨੂੰ ਦੇਖਦਿਆਂ ਮੰਡੀ ਦੇ ਪ੍ਰਬੰਧਾਂ ਨੂੰ ਲੈ ਕੇ ਚੈੱਕ ਕਰਨ ਲਈ ਅੱਜ ਡੀਸੀ ਰਾਮਵੀਰ ਸਿੰਘ ਮੌਕੇ ਤੇ ਪਹੁੰਚੇ। ਇਸ ਦੌਰਾਨ ਲੇਬਰ ਦਾ ਕੰਮ ਕਰਨ ਵਾਲੀ ਯੂਨੀਅਨ ਵੀ ਮੰਡੀ ਅੰਦਰ ਬਾਥਰੂਮ ਫਲੱਸ਼ਾਂ ਤੇ ਪੀਣ ਵਾਲੇ ਪਾਣੀ ਸੰਬੰਧੀ ਆ ਰਹੀਆਂ ਸਮੱਸਿਆਵਾਂ ਨੂੰ ਲੈ ਕੇ ਉਹਨਾਂ ਨੂੰ ਮਿਲਣ ਪਹੁੰਚੇ, ਜਿਨ੍ਹਾਂ ਨੇ ਮਾਰਕੀਟ ਦੇ ਸਕੱਤਰ ਨੂੰ ਹੱਲ ਕਰਨ ਦੇ ਆਦੇਸ਼ ਵੀ ਦਿੱਤੇ ਗਏ। ਇਸ ਦੇ ਨਾਲ ਹੀ ਆੜ੍ਹਤੀਆਂ ਨੇ ਵੀ ਡੀਸੀ ਤੋਂ ਮੰਗ ਕੀਤੀ ਕਿ ਝੋਨੇ ਨੂੰ ਸਟੋਰ ਕਰਨ ਲਈ ਪਹਿਲਾਂ ਤੋਂ ਕਣਕ ਨਾਲ ਭਰੇ ਹੋਏ ਗੋਦਾਮਾਂ ਨੂੰ ਖਾਲੀ ਕਰਵਾਇਆ ਜਾਏ ਤਾਂ ਜੋ ਝੋਨੇ ਦੀ ਫਸਲ ਨੂੰ ਸਮੇਂ ਅਨੁਸਾਰ ਸਟੋਰ ਕੀਤਾ ਜਾ ਸਕੇ। ਰਿਵਿਊ ਕਰਨ ਵਾਸਤੇ ਕਿ ਵੀ ਸਰਕਾਰ ਵੱਲੋਂ ਜਿਹੜੀ ਸਹੂਲਤਾਂ ਕਿਸਾਨ ਵੀਰਾਂ ਨੂੰ, ਲੇਬਰ ਨੂੰ, ਆੜ੍ਹਤੀਆਂ ਨੂੰ ਦਿੱਤੀ ਜਾ ਰਹੀ ਹੈਗੀ, ਉਹਦੇ ਵਿੱਚ ਕਿਤੇ ਕੋਈ ਘਾਟ ਤਾਂ ਨਹੀਂ ਹੈਗੀ। ਅਤੇ ਆੜ੍ਹਤੀਆਂ ਦੇ ਨਾਲ, ਲੇਬਰ ਦੇ ਨਾਲ ਅਤੇ ਬਾਕੀ ਜਿਹੜੇ ਸਟੇਕ ਹੋਲਡਰਸ ਉਹਨਾਂ ਦੇ ਨਾਲ ਗੱਲਬਾਤ ਕਰਕੇ ਅਤੇ ਜਿਹੜੇ ਵੀ ਇਹਨਾਂ ਦੇ ਇਸ਼ੂਜ਼ ਹੈਗੇ, ਭਾਵੇਂ ਉਹ ਸਪੇਸ ਦਾ ਇਸ਼ੂ ਹੈ ਜਾਂ ਲੇਬਰ ਦੇ ਕੋਈ ਇਸ਼ੂ ਹੈ, ਉਹਦੇ ਬਾਰੇ ਅਸੀਂ ਵਿਚਾਰ ਕਰਕੇ ਅਤੇ ਹੱਲ ਕਰਕੇ। ਝੋਨੇ ਦੀ ਖਰੀਦ ਕਿੰਨੀ ਕੁ ਹੋ ਚੁੱਕੀ ਹੈ? 6700 ਕੁਇੰਟਲ ਮੈਨੂੰ ਦੱਸਿਆ ਗਿਆ ਕਿ ਵੀ ਇਸ ਮੰਡੀ 'ਚ ਹੁਣ ਤੱਕ ਦੀ ਆਮਦ ਹੋਈ ਹੈ। ਬਾਕੀ ਅੱਜ ਬੋਲੀ ਲੱਗਣੀ ਸ਼ੁਰੂ ਹੋਈ ਹੈ, ਜਿਹੜੀ ਆਈ ਹੋਈ ਹੈ ਵਿਦ ਇਨ ਮੋਇਸਚਰ ਲਿਮਿਟ, ਉਹਦੀ ਬੋਲੀ ਲਗਾ ਕੇ। ਕੋਈ ਸਟਾਕ ਵਗੈਰਾ ਦੀ ਜਿਵੇਂ ਆਪਣਾ ਇਹਨਾਂ ਨੂੰ ਡੰਪ ਕਰਨਾ ਕਿਤੇ, ਗੋਦਾਮ ਗੋਦੂਮ ਵਗੈਰਾ ਖਾਲੀ ਨਹੀਂ ਸਾਰੇ? ਨਹੀਂ, ਉਹ ਇਹਨਾਂ ਦੇ ਕੁਝ ਇਸ਼ੂਜ਼ ਹੈ ਵੀ ਕੁਝ ਸ਼ੈਲਰਸ ਦੇ ਵਿੱਚ ਕਣਕ ਲੱਗੀ ਹੋਈ ਹੈ, ਉਹ FCI ਦੇ ਨਾਲ ਅਸੀਂ ਗੱਲਬਾਤ ਕਰਕੇ ਅਤੇ ਸੋਲਵ ਕਰਾਂਗੇ। ਜਿਵੇਂ ਕਿ ਮਜ਼ਦੂਰ ਹੁਣ ਕਹਿੰਦੇ ਸੀ ਉਹਨਾਂ ਨੂੰ ਪਾਣੀ ਪੀਣ ਵਾਲਾ ਵੀ ਜਾਂ ਕੋਈ ਬਾਥਰੂਮ ਵਗੈਰਾ, ਐਵੇਂ ਦੀਆਂ ਕਮੀਆਂ ਵੀ ਮਹਿਸੂਸ ਹੋ ਰਹੀਆਂ? ਐਂਟਰੀ ਮਾਰਕੀਟ ਕਮੇਟੀ ਮੌਜੂਦ ਹੈਗੇ, ਇਹਨਾਂ ਦੇ ਜਿਹੜੇ ਵੀ ਇਸ਼ੂਜ਼ ਹੈਗੇ, ਕੀ ਇਹ ਪ੍ਰਬੰਧ ਪਹਿਲਾਂ ਨਹੀਂ ਕਰ ਲੈਣੇ ਚਾਹੀਦੇ ਸੀ? ਬਿਲਕੁਲ ਕਰ ਲੈਣੇ ਚਾਹੀਦੇ ਸੀ, ਇਸੇ ਕਰਕੇ ਵਿਜ਼ਿਟ ਕਰਦੇ ਹਾਂ ਬਈ ਕੋਈ ਘਾਟ ਤਾਂ ਨਹੀਂ ਰਹਿ ਗਈ, ਇਸੇ ਕਰਕੇ ਰਿਵਿਊ ਡੇਲੀ ਹੁੰਦਾ। ਅਤੇ ਕੱਲਾ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਜੀ ਅਜੀ ਸੰਗਤ ਨੂੰ ਨਾਲ ਲੈ ਕੇ ਅਸੀਂ ਤੁਰੇ ਹਾਂ, DC ਸਾਹਿਬ ਨੂੰ ਮਿਲੇ ਹਾਂ ਕਿ ਸਾਨੂੰ ਇਸ ਸਮੱਸਿਆ ਦੀ ਬਹੁਤੇ ਜ਼ਿਆਦਾ ਭਾਰੀ ਨੁਕਸਾਨ ਹੈ ਕਿ ਫਸਲਾਂ 'ਚ ਕੋਈ ਨਹੀਂ, ਗਰੀਬ ਜਾਤੀ ਨੂੰ ਕੋਈ ਵੜਨ ਦਿੰਦਾ, ਘੱਟੋ ਘੱਟ 7-8 ਹਜ਼ਾਰ ਬੰਦਾ ਕੰਮ ਕਰਦਾ ਜੀ ਮੰਡੀ 'ਚ। ਤੁਹਾਨੂੰ ਦਿੱਕਤ ਕੀ ਆ ਰਹੀ ਹੈ? ਦਿੱਕਤ ਇਹ ਹੈ ਜੀ, ਨਾ ਤਾਂ ਫਲੈਸਾਂ ਪੂਰੀਆਂ ਨਹੀਂ ਹੈਗੀਆਂ ਜੀ, 1-2 ਜਿਹੜੀਆਂ ਹੈਗੀਆਂ ਨੇ ਉਹ ਖਰਾਬ ਰਹਿੰਦੀਆਂ ਨੇ, ਵਿੱਚ ਵੜਿਆ ਨਹੀਂ ਜਾਂਦਾ। ਸਾਨੂੰ ਬਹੁਤ ਜ਼ਿਆਦਾ ਸਮੱਸਿਆ ਇਸ ਗੱਲ ਦੀ ਕਿ ਜਲਦੀ ਤੋਂ ਜਲਦੀ ਮਤਲਬ ਸਾਡੀ ਫਲੈਸਾਂ। ਮਾਰਕੀਟ ਕਮੇਟੀ ਦਾ ਕੰਮ ਹੈ ਇਹ ਤਾਂ, ਪਹਿਲਾਂ ਕਰੇ ਜੀ, ਪਹਿਲਾਂ ਕਰਨਾ ਸੀ ਜੀ, ਇਹ ਤਾਂ ਹੁਣ ਸਾਨੂੰ ਇਹ ਸਮੱਸਿਆ ਜੀ DC ਸਾਹਿਬ ਨੂੰ ਦੱਸਣੀ ਪਈ ਕਿ ਇਹ ਫਲੈਸ ਦੀ ਵੀ ਔਰ ਸਾਨੂੰ ਬਾਥਰੂਮ ਦੀ ਇੱਕ ਥੋੜ੍ਹੀ ਜਿਹੀ ਪਾਣੀ ਦੀ ਵੀ ਦਿੱਕਤ ਜ਼ਿਆਦਾ ਰਹਿੰਦੀ ਹੈ। ਫਿਰ DC ਸਾਹਿਬ ਕੀ ਕਹਿ ਕੇ ਗਏ? DC ਸਾਹਿਬ ਇਹ ਕਹਿ ਕੇ ਗਏ ਨੇ ਜੀ, ਆਪਣਾ ਮਾਰਕੀਟ ਕਮੇਟੀ ਨੂੰ ਮਿਲੋ, ਵੀ ਸੈਕਟਰੀ ਸਾਹਿਬ ਨੂੰ ਮਿਲੋ, ਉਹ ਤੁਹਾਡੀ ਸਮੱਸਿਆ ਜੋ ਹੱਲ ਕਰਨਗੇ। ਲੱਗਦਾ ਇਹੋ ਜਿਹੀ? ਦੇਖੋ ਜੀ, ਗੱਲ ਤਾਂ ਵੈਸੇ ਪਹਿਲਾਂ ਵੀ ਸਾਡੀ ਜੇ ਕਈ ਵਾਰੀ ਚੱਲੀ ਹੈ, ਪਹਿਲਾਂ ਵੀ ਸਾਡੀ ਕੋਈ ਸਮੱਸਿਆ ਹੱਲ ਹੋਈ, ਬਾਕੀ ਦੇਖੋ ਤੇ ਦੇਖਦੇ ਹਾਂ ਜੀ ਹੁਣ ਸਾਡੀ ਸਮੱਸਿਆ ਹੱਲ ਹੁੰਦੀ ਹੈ ਜਾਂ ਨਹੀਂ ਹੁੰਦੀ ਜੀ। ਜੀਰੀ ਲੈ ਕੇ ਆਇਆ ਜੀ। ਅੱਛਾ, ਕੀ ਨਾਮ ਹੈ? ਨਾਥਾ ਸਿੰਘ ਜੀ। ਪਿੰਡ ਡੂੜੀਆਂ ਜੀ। ਅੱਛਾ, ਕਿੰਨੇ ਕੁ ਦਿਨ ਹੋ ਗਏ? ਕਈ ਦਿਨ ਹੋ ਗਏ ਜੀ। ਅੱਛਾ, ਅਤੇ ਕੀ ਗੱਲ, ਹਜੇ ਤੱਕ ਵਿਕੀ ਨਹੀਂ? ਨਾ ਜੀ, ਵਿਕੀ ਨਹੀਂ। ਕਿੰਨੇ ਦਿਨ ਹੋ ਗਏ ਆਈਡੀਆ ਤੇ ਕਿੰਨੇ ਦਿਨ ਲੈ ਕੇ ਆਏ ਇਹਨੂੰ? 5-6 ਦਿਨ ਹੋ ਗਏ ਜੀ। ਅੱਛਾ, DC ਸਾਹਿਬ ਆਏ ਸੀ ਅੱਜ, ਅੱਜ ਵੀ ਨਹੀਂ ਲੱਗੇ? ਆਏ ਨਹੀਂ ਜੀ ਅਜੇ। ਤੁਹਾਡੇ ਕੋਲ ਨਹੀਂ ਬੋਲੀ ਤੇ ਆਏ? ਹਾਂ ਜੀ, ਆਏ ਨਹੀਂ। ਉਹਨਾਂ ਨੇ ਲਗਵਾਈ 1-2 ਜਗ੍ਹਾ ਤੇ ਮੇਰਾ ਖਿਆਲ ਸ਼ਾਇਦ ਜ਼ਰੂਰੀ ਨਹੀਂ ਆਏ ਜੀ। ਅੱਛਾ, ਤੁਸੀਂ ਕਿਵੇਂ ਦੇ ਹਾਲਾਤ ਦੇਖਦੇ ਹੋ ਸਰਕਾਰ ਦੇ? ਸਰਕਾਰ ਤਾਂ ਕਹਿੰਦੀ ਸੀ ਮੈਂ 2 ਦਿਨਾਂ 'ਚ ਚੱਕ ਲਾਂਗੇ ਸੀ ਜੀਰੀ, ਚੱਕੀ ਨਹੀਂ ਜੀ। ਕਿਵੇਂ ਦੇ ਦੇਖਦੇ ਹੋ, ਕਿਵੇਂ ਦੇ ਵਾਅਦੇ ਨੇ ਉਹਨਾਂ ਦੇ ਫਿਰ? ਇਹ ਕਈ ਦਿਨ ਹੋ ਗਏ ਜੀ। ਨਹੀਂ, ਕਿਵੇਂ ਲੱਗਦੇ ਨੇ ਤੁਹਾਨੂੰ, ਜਿਵੇਂ ਉਹ ਕਹਿੰਦੇ ਨੇ ਅਸੀਂ 2 ਦਿਨਾਂ 'ਚ ਚੱਕ ਲਾਂਗੇ, ਅਸੀਂ ਕਿਸਾਨ ਨੂੰ ਬੈਠਣ ਨਹੀਂ ਦਿੰਦੇ? ਚੱਕਦੇ ਨਹੀਂ ਜੀ। ਫਿਰ ਇਹ ਸਰਕਾਰ ਸਹੀ ਹੈ ਜਾਂ ਲਾਰੇ ਲਾਰੀ ਹੈ? ਲਾਰੇ ਲਾਰੇ ਹੈ ਜੀ। ਮੂਨਕ ਤੋਂ ਪੱਤਰਕਾਰ ਰਾਜਪਾਲ ਸਿੰਗਲਾ ਦੀ ਰਿਪੋਰਟ। ਵਧੇਰੇ ਖਬਰਾਂ ਲਈ ਤੁਸੀਂ ਦੇਖਦੇ ਰਹੋ ਅਜੀਤ ਵੈਬ TV।